ਬਣਾਏ ਉੱਥੇ ਆ ਜਾਓ ਅਸੀਂ ਲੰਡਨ ਮੇ ਕਿਉਂ ਜਾ ਰਹੇ ਅੱਛਾ ਨਹੀਂ ਉਹ ਤਾਂ ਸ਼ੁਰੂ ਤੋਂ ਕਹਿ ਰਹੇ ਕਿ ਸਾਡੇ ਉੱਥੇ ਪਰ ਪ੍ਰਾਈਵੇਟ ਡਾਕਟਰ ਨੇ ਅਸੀਂ ਉਹਨਾਂ ਕੋਲ ਇਲਾਜ ਕਰਾਉਣਾ ਹਾਂ ਅਤੇ ਉਹ ਕੋਈ ਦਮ ਪੜ ਕੇ ਕਰਦੇ ਨੇ ਬਸ਼ਰਮੀ ਜੋ ਖਤਮ ਕਰਕੇ ਇਹਨਾਂ ਦੇ ਦੇ ਦੇਣ ਪੈਸੇ ਤਾਂ ਬੜੀ ਚੰਗੀ ਗੱਲ ਹੈ ਇਹਨਾਂ ਨਾਲ ਸੱਜੀਆਂ ਆਉਂਦੀਆਂ ਹੈ ਦੁੰਬੇ ਆ ਰਹੇ ਨੇ ਅੱਛਾ ਹੈਂਜੀ ਉਹ ਖਤਮ ਹੋ ਗਏ ਨੇ ਸਿੱਧੀ ਸਿੱਧੀ ਬਦਮਾਸ਼ੀ ਅੱਛਾ ਹੈ ਜਾਂ ਨਹੀਂ ਹੈ ਅੱਛਾ ਤੁਸੀਂ ਵੀ ਜਾਣਦੇ ਹੋ ਅਸੀਂ ਵੀ ਜਾਣਦੇ ਹਾਂ ਉਹਨਾਂ ਨੇ ਜਦ ਯਹਾਂ ਹੋਸਪਿਟਲ ਨਹੀਂ ਬਣਾਏ ਤਾਂ ਇਲਾਜ ਕੈਸੇ ਕਰਾਏਗਾ कैसे आप ठीक ठाक है मियां मोहम्मद नवाशिर साहब को बिरौने मुल्क इलाज के लिए भेजा जा रहा है ठीक कर रहे हैं बिल्कुल सही कर रहे हैं अच्छा जिम्मेदारी अपनी ले रहे हैं पूरी अच्छा ठीक है वो जिम्मेदारी ले के अपनी आवाम को दिखाना है कि हम पूरे अपने मुल्क का सब कुछ कर रहे हैं लेकिन एक पैसे ना होने की वजह सिर्फ ये आवाम देख रहे हैं बाकी पूरी जिम्मेदारी ले रही है हुकूमत मियाँ साहब यहाँ क्यों नहीं इलाज करा रहे यहाँ वो बनाते तो फिर इलाज कराते ना उन्होंने जब यहाँ हॉस्पिटल ही नहीं बनाए तो इलाज कैसे कराएगा वो तो कह रहे हैं जी मैंने जदीद से जदीद इलाज यहाँ पे लगाया अस्पतालों में है उस जो देख लो गरीब इधर ही मर रहे हैं अच्छा अमीर जो होता है वो जी लंदन जा रहे हैं क्या करने जी इलाज करने के लिए जा रहे हैं वो अपने जी अगर आप खुद ही यहाँ पे हॉस्पिटल बनाते तो आम गरीब आदमी कोई ज़िंदगी शायद बच जाती किसी की अच्छा ठीक है ना तो अब किसी ने ये नहीं सोचा ये हुकूमत आ रही है वो सोच रही है कि यहाँ से हॉस्पिटल बनाए यहाँ से स्कूल बनाए यहाँ से यूनिवर्सिटियाँ बनाए ठीक है और ये आप लोग मीडिया वाले जो आप दिखा रहे हैं यार आवाम को कि ये क्या कर रहे हैं क्या नहीं अच्छा अब कि जितना आप दामन कर रहे हैं इस दुनिया में वो कोई नहीं कर रहा है मियाँ साहब जो है वो काफ़ी मुतमइन नज़र आते हैं जब उनसे पूछा जाता है कि आपने करप्शन किया या नहीं की वो कह रहे हैं कि एक रुपए की करप्शन साबित कर दो मैं सियासत छोड़ दूंगा वो उसने सराख ही नहीं छोड़ी है तो साबित कैसे हो जाएगा अच्छा हाँ जी ये जो धरना कर रहे हैं मौलाना फजल रहमान साहब ठीक कर रहे हैं नहीं वो क्यों इस सियासत का जो इकतदार है उसका वजूद ही तस्लीम करने को तैयार नहीं यार ऐशो आराम ख़त्म हो गए हैं महल ख़त्म हो गए हैं हाँ जी वो किते भैन चो चरगे आते हैं अच्छा किते भैन चो वाला अपना की ना सज्जिया आंदियाँ हैं दुंबे आ रहे ने अच्छा हाँ जी वो ख़त्म हो गए ने इमरान खान साहब कह रहे सर तुसी आलू गोश्त ना पाड़ो इतने बह के भी जेल दे विच लेकिन वो फिर भी आ रहे सी सारा कुछ आ रहे सी उत्थे वाह जी वो हुण आ रहा है ना अच्छा मुसलसल ते नहीं ना आएगा अच्छा किन्ने के दिन नहीं हुण तो चले ने ना इलाज कराने से बाद हाँ चलो वो कह रहे ने मैं बड़ी खिदमत की थी आवाम दी बड़ी खिदमत की थी आवाम दी वो कह रहे ने मैं बड़ी खिदमत की थी आवाम दी मैं अस्पताल बनाए मैं पुल बनाए मैं बड़िया मिला खड़िया की थी सी पैक मैं शुरू किया बड़े मंसूबे मैं शुरू किए हॉस्पिटल बनाए होते आज अभी लंदन में क्यों जा रहे हैं अच्छा नहीं वो तो शुरू तो कह रहे हैं कि साढ़े उत्तर पर प्राइवेट डॉक्टर ने असं उन्होंने इलाज कराने ਹਾਂ ਤੇ ਉਹ ਕੋਈ ਦਮ ਪੜ ਕੇ ਕਰਦੇ ਨੇ ਅੱਛਾ ਅੱਛਾ ਉਹ ਵੀ ਠੀਕ ਹੈ ਉਹਨਾਂ ਨੇ ਦਮ ਤੇ ਨਹੀਂ ਪੜਨਾ ਅੱਛਾ ਠੀਕ ਹੈ ਅੱਲਾ ਪਾਕ ਨੇ ਦਮ ਨਹੀਂ ਪੜਨਾ ਉਹਨਾਂ ਭਾਜੀ ਠੀਕ ਹੈ ਦੇਖੋ ਜੀ ਜੇ ਅਗਰ ਉਹ ਦਮ ਪੜ ਕੇ ਕਰਦੇ ਨੇ ਸਭ ਤੋਂ ਪਹਿਲਾਂ ਦਮ ਤੇ ਇੱਥੋਂ ਹੀ ਸ਼ੁਰੂ ਹੋਣਾ ਸੀ ਅੱਛਾ ਸਹੀ ਗੱਲ ਹਾਂ ਲੰਡਨ ਤੇ ਬੋਲਦਾ ਨਹੀਂ ਹੈ ਪਾਕਿਸਤਾਨ ਵਾਮ ਮੁਸਲਮਾਨ ਦੇ ਜ਼ਿਆਦਾ ਇੱਥੇ ਵੇ ਹੈ ਜਾਂ ਮਦੀਨਾ ਸ਼ਰੀਫ ਪ੍ਰਵੇਸ਼ ਖੱਟਰ ਸਾਹਿਬ ਕਹਿ ਰਹੇ ਨੇ ਕਿ ਤੁਸੀਂ ਸ਼ੂਗਰ ਲੱਗੇ ਦਿਓ ਕਰਨ ਅਤੇ ਅਸੀਂ ਵੀ ਤੁਹਾਨੂੰ ਈਜ਼ੀ ਲੈ ਰਹੇ ਹਾਂ ਸਾਨੂੰ ਕੋਈ ਟੈਨਸ਼ਨ ਨਹੀਂ ਹੈ ਤੁਹਾਡੇ ਧਰਨੇ ਦੀ ਉਹ ਸਹੀ ਕਹਿ ਰਹੇ ਹਨ ਸਹੀ ਕਹਿ ਰਹੇ ਨੇ ਬਿਲਕੁਲ ਸਹੀ ਅੱਛਾ ਅਤੇ ਇਹ ਕੋਈ ਧਮਕੀ ਅਮੇਜ਼ ਗੱਲਾਂ ਨਹੀਂ ਹੈਗੀਆਂ ਜਾਂ ਤੰਜ਼ ਨਹੀਂ ਹੈਗਾ ਜਿਹੜਾ ਕਰ ਰਹੀ ਹੈ ਸਿਆਸਤ ਮੌਜੂਦਾ ਸਿਆਸਤ ਸਿਆਸਤ ਉਹ ਆਪਣੀ ਬਦਮਾਸ਼ੀ ਦਿਖਾ ਰਹੇ ਨੇ ਅੱਛਾ ਹੈ ਹਕੂਮਤ ਨੂੰ ਵੇਖ ਰਹੇ ਨੇ ਇਹ ਬਦਮਾਸ਼ੀ ਹੈ ਨਾ ਅੱਛਾ ਸਿੱਧੀ ਸਿੱਧੀ ਬਦਮਾਸ਼ੀ ਹੈ ਅੱਛਾ ਹੈ ਜਾਂ ਨਹੀਂ ਹੈ ਅੱਛਾ ਤੁਸੀਂ ਵੀ ਜਾਣਦੇ ਹੋ ਅਸੀਂ ਵੀ ਜਾਣਦੇ ਹਾਂ ਨਹੀਂ ਸਾਨੂੰ ਮੀਡੀਆ ਨੂੰ ਕੁਝ ਨਹੀਂ ਪਤਾ ਹੁੰਦਾ ਮੀਡੀਆ ਨੂੰ ਸਭ ਪਤਾ ਹੁੰਦਾ ਅੱਛਾ ਅੱਛਾ ਸਹੀ ਕਿਉਂ ਨਹੀਂ ਪਤਾ ਅੱਛਾ ਇਮਰਾਨ ਖਾਨ ਦੀ ਕਾਰਗਰਦਗੀ ਤਾਂ ਮੁਤਮਈਨ ਹੋ ਇਨਸ਼ਾਅੱਲਾ ਜਿਹੜੀ ਮੌਜੂਦਾ ਮਹਿੰਗਾਈ ਹੈ ਇਹਦਾ ਜ਼ਿੰਮੇਵਾਰ ਕੌਣ ਮਹਿੰਗਾਈਆਂ ਤਾਂ ਪਹਿਲਾਂ ਵੀ ਬੜੀਆਂ ਹੋਈਆਂ ਨੇ ਅੱਛਾ ਠੀਕ ਹੈ ਲੇਕਿਨ ਮੁਲਕ ਨੂੰ ਹੁਣ ਇੱਕ ਘਰ ਦੇ ਵਿੱਚ ਸਾਰੇ ਫਲਾਦ ਆਪਣੇ ਆਪਣੇ ਲਹਿਦਾ ਲਹਿਦਾ ਹੋ ਜਾਣ ਠੀਕ ਹੈ ਉਹ ਘਰ ਦੇ ਵਿੱਚ ਪੈਸਾ ਹੀ ਨਾ ਹੋਵੇ ਅਤੇ ਉਹ ਘਰ ਨੂੰ ਚਲਾਉਣ ਵਾਸਤੇ ਕੁਛ ਟਾਈਮ ਲੱਗਣਾ ਹੀ ਹੈ ਨਾ ਲੇਕਿਨ ਜਿਹੜੇ ਮੁਲਕ ਇਸ ਹਾਲਾਤ ਦੇ ਵਿੱਚ ਜਾ ਰਿਹਾ ਹੈ ਮਹਿੰਗਾਈ ਵੱਧਦੀ ਜਾ ਰਹੀ ਹੈ ਕਰਪਸ਼ਨ ਜਿਹੜੀ ਹੈ ਉਹਦੇ 'ਤੇ ਕਾਬੂ ਨਹੀਂ ਪਾਇਆ ਜਾ ਰਿਹਾ ਮਨੀ ਲਾਂਡਰਿੰਗ ਦੇ ਬੜੇ ਮਸਾਇਲ ਨੇ ਅਸੀਂ ਤਾਂ ਕਹਿੰਦੇ ਕਿ ਕਾਬੂ ਪਾਏ ਜਾ ਰਹੇ ਇਹ ਜਿਹੜੀ ਹਕੂਮਤ ਹੈ ਇਹਨੂੰ ਚਾਹੀਦਾ ਨਹੀਂ ਹੈਗਾ ਆਪੋਜੀਸ਼ਨ ਦੇ ਨਾਲ ਯਕਜਾ ਹੋ ਕੇ ਕੰਮ ਕਰੇ ਭਾਅ ਜੀ ਜੇ ਕਾਬੂ ਨਾ ਪਾਉਂਦੇ ਤਾਂ ਰਮਾਉਂਡ ਵਾਲੇ ਗੇਟ ਕਿੱਥੋਂ ਲੱਭਣੇ ਹਨ
सोने वाले मैं जो बाथरूम कितों लभने हैं जी अच्छा वो सारा कुछ लभ्या वो कितों लभ्या ऐसे ही लभ्या ना मीडिया ने लभ्या या इमरान खान ने लभ्या अच्छा पहले तो कोई नहीं लभे मुलायम साहब कह रहे हैं कि यार धरना हो रहा है इलेक्शन दोबारा होंगे ने जो इमरान खान साहब फिर इलेक्ट होंगे ने तो फिर असं दोबारा सरकार ने निकलना देखो जी मतलब फिर कह रहे हैं फिर कोई ना कोई काम तुम कर लेना है बिच जिंद वजह फिर इमरान खान जाना इमरान खान ने मेरे हिसाब न अगले दस पाँच साल अजा करतारपुर कोरीडोर ओपन होया अज बाबा गुरु नानक की सालगिरह भी सी जन्मदिन से 550 हाँ जी और सारे आए सर इंडिया के जिन्हें भी बंदे सर एक अमन का पैगाम एक पॉजिटिव वाइब दी गई है थोड़ा ख्याल है कि ठीक किया इमरान खान साहब ने इमरान खान ने बड़ा जबरदस्त पैगाम दिता इंडिया वाले मोहर ला खड़ी है कि वेखो असं मुसलमान असं फिर भी दिल रखने अच्छा थोड़े जो दिल ही कोई नहीं तुम 80 लाख अवाम वो अंदर च बंद किया जना ਕੋਲੀ ਆਉਂਦੀ ਹੈ ਉਹਦੇ ਮਾਰਨ ਨੇ ਉਹਨਾਂ ਨੂੰ ਹੈਂਜੀ ਅੰਦਰ ਬੰਦ ਕਰਕੇ ਲੇਕਿਨ ਹੈ ਦਿਖਾਇਆ ਉਹਨਾਂ ਨੇ ਤੁਹਾਨੂੰ ਬੁਲਾਇਆ ਇਸ ਤਰ੍ਹਾਂ ਬਿਠਾਇਆ ਦੇਖੋ ਤੁਸੀਂ ਜਿਸ ਤਰ੍ਹਾਂ ਮਰਜ਼ੀ ਆਪਣੇ ਉਹ ਕਰੋ ਤੁਸੀਂ ਕਹਿ ਰਹੇ ਹੋ ਕਿ ਜੇ ਨਵਾਸ਼ਿਬ ਸਾਹਿਬ ਨੂੰ ਬਾਹਰ ਭੇਜ ਦਿੰਦੇ ਆ ਇਮਰਾਨ ਖਾਨ ਸਾਹਿਬ ਨੇ ਇੱਕ ਪੋਜ਼ਿਟਿਵ ਕੰਮ ਕੀਤਾ ਹੈ ਬਿਲਕੁਲ ਉਹਨਾਂ ਨੇ ਭਾਜੀ ਹਾਂਜੀ ਬਿਲਕੁਲ ਜੇ ਸਲਮਾਨ ਸ਼ਬਾਜ ਸਾਹਿਬ ਨੇ ਸ਼ਬਾਸ਼ਿਬ ਸਾਹਿਬ ਦੇ ਬੇਟੇ ਉਹ ਕਹਿ ਰਹੇ ਨੇ ਕਿ ਦੇਖੋ ਜੀ ਮੇਰੇ ਭਰਾ ਨੇ ਕੱਢ ਲਿਆ ਨਵਾਸ਼ਿਬ ਸਾਹਿਬ ਨੂੰ ਬਾਹਰ ਜਿਹੜੇ ਜਿਹੜਾ ਉਹਨੇ ਬਾਹਰ ਭੇਜਣਾ ਸੀ ਉਹ ਭੇਜ ਕੇ ਆਇਆ ਸਿਲੈਕਟਡ ਸਾਹਿਬ ਕਹਿ ਰਹੇ ਸਨ ਕਿ ਜੇ ਏ ਸੀ ਲਵਾਉਣਾ ਸੀ ਜਾਂ ਟੀ ਵੀ ਲਵਾਉਣਾ ਸੀ ਅਸੀਂ ਉਸ ਪਾਸੇ ਵੀ ਕਰ ਦਿੱਤੇ ਨਵਾਸ਼ਿਬ ਸਾਹਿਬ ਗੱਲ ਹੈ ਵੀ ਭਾਅ ਜੀ ਉਹ ਆਪਣੀ ਜ਼ਿੰਮੇਵਾਰੀ ਪੂਰੀ ਲੈ ਰਹੇ ਨੇ ਅੱਛਾ ਠੀਕ ਹੈ ਇਮਰਾਨ ਖਾਨ ਨੇ ਆਪਣੀ ਪੂਰੀ ਜ਼ਿੰਮੇਵਾਰੀ ਲਈ ਦੇਖੋ ਅਤੇ ਇੱਥੇ ਰਹਿ ਕੇ ਵੀ ਜੇਕਰ ਬਾਹਰ ਜਾਣਾ ਚਾਹੁੰਦਾ ਅਸੀਂ ਬਾਹਰ ਲਾਉਣ ਇਲਾਜ ਕਰਵਾ ਦਿੰਦੇ ਹਾਂ ਇਹ ਜਿਹੜਾ ਇਮਰਾਨ ਖਾਨ ਸਾਹਿਬ ਨੂੰ ਤੁਸੀਂ ਬੜਾ ਪੋਜ਼ਿਟਿਵ ਕਹਿ ਰਹੇ ਹੋ ਬਿਰੂਨੇ ਮੁਲਕ ਉਹ ਕਹਿ ਰਹੇ ਸਨ ਤੁਹਾਨੂੰ ਉਸੇ ਸੂਰਤ 'ਚ ਭੇਜਿਆ ਜਾਏਗਾ NRO ਵਗੈਰਾ ਜਿਹੜਾ ਉਸੇ ਸੂਰਤ 'ਚ ਕੀਤਾ ਜਾਏਗਾ ਜਦੋਂ ਤੁਸੀਂ ਮੁਲਕ ਦੇ ਪੈਸੇ ਦੇ ਦਿਓਗੇ ਵਾਪਸ ਅਤੇ ਹੁਣ NRO ਕਹੀਏ ਇਹਨੂੰ ਜਾਂ ਕੀ ਕਹੀਏ ਮੈਂ ਕਹਿੰਦਾ ਜੀ ਅਗਰ ਬਸ਼ਰਮੀ ਇਹਦੇ 'ਚੋਂ ਖਤਮ ਕਰਕੇ ਨਾਲ ਦੇ ਦੇਣ ਪੈਸੇ ਤਾਂ ਬੜੀ ਚੰਗੀ ਗੱਲ ਹੈ ਨਹੀਂ ਮਤਲਬ ਬਿਰੂਨੇ ਮੁਲਕ ਭੇਜ ਰਹੇ ਨੇ ਨਵਾਜ਼ ਸ਼ਰੀਫ ਸਾਹਿਬ ਨੂੰ ਇਹ ਤਾਂ ਇਮਰਾਨ ਖਾਨ ਸਾਹਿਬ ਨੇ ਕਿਹਾ ਸੀ ਉਦੋਂ ਹੀ ਭੇਜਿਆ ਜਾਏਗਾ ਜਦੋਂ ਮੁਲਕ ਦੇ ਪੈਸੇ ਦੇ ਦੇਣਗੇ ਇਮਰਾਨ ਖਾਨ ਦੇ ਬਗੋਲ ਜਿਹੜੇ ਮੁਲਕ ਦੇ ਲੁੱਟੇ ਦੇ ਪੈਸੇ ਨੇ ਉਹ ਵਾਪਸ ਦੇ ਦੇਣਗੇ ਫਿਰ ਉਹਨਾਂ ਬਾਹਰ ਭੇਜਿਆ ਜਾਏਗਾ ਉਹ ਨਾ ਬਗੈਰ ਕਿਸੇ ਕੰਮ ਤੋਂ 48 ਘੰਟੇ ਦੇ ਵਿੱਚ ਉਹ ਜਾ ਰਹੇ ਨੇ ਸ਼ਬਾਜ਼ ਸ਼ਰੀਫ ਅਤੇ ਨਵਾਜ਼ ਸ਼ਰੀਫ ਸਾਹਿਬ ਦੋਵੇਂ ਇਲਾਜ ਕਰਾਉਣ ਦੇਖੋ ਜੀ ਉਹ ਆਪਣੀ ਜ਼ਿੰਮੇਵਾਰੀ ਸਿਰਫ ਲੈ ਰਹੇ ਨੇ ਜੇ ਅਗਰ ਪਾਕਿਸਤਾਨ ਨਾਲ ਮੁਹੱਬਤ ਕਰ ਦੇਣਾ ਮੈਂ ਕਹਿੰਦਾ ਕਿ ਨਵਾਜ਼ ਸ਼ਰੀਫ ਨੂੰ ਪੈਸੇ ਦੇ ਦੇਣੇ ਚਾਹੀਦੇ ਅੱਛਾ ਤੁਹਾਡੇ ਮੁਤਾਬਕ ਮੁਲਕ ਨੂੰ ਲੁੱਟਿਆ ਨਾ ਨਵਾਜ਼ ਸ਼ਰੀਫ ਨੇ ਅੱਛਾ ਬਿਲਕੁਲ ਹਾਲ ਹੋਇਆ ਨਾ ਦੁਆ ਮੌਲਾਨਾ ਸਾਹਿਬ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਇਸ ਟਾਈਮ ਜਿਹੜਾ ਨਾ ਮੈਨੂੰ ਤੁਸੀਂ ਹਰਾ ਕੇ ਵਹਾਓ ਇਲੈਕਸ਼ਨਾਂ ਦੇ ਵਿੱਚ ਇਲੈਕਸ਼ਨ ਇੱਕ ਵਾਰ ਕਰਾ ਕੇ ਵਹਾਓ ਮੌਲਾਨਾ ਖਾਨ ਤਾਂ ਪਹਿਲਾਂ ਹੀ ਹਾਰ ਗਿਆ ਤੇ ਹੁਣ ਦੁਬਾਰਾ ਕੀ ਲਾਣਾ ਅੱਛਾ ਉਹਦੇ ਜਿਹਨੂੰ ਮਰਜ਼ੀ ਲਾ ਉਹ ਇਲੈਕਸ਼ਨ ਕਰ ਲੈ ਤੇ ਫਿਰ ਹਾਰ ਜਾਣਾ ਉਹਨੇ ਬਿਲਾਵਲ ਭੁੱਟੋ ਸਾਹਿਬ ਕਹਿ ਰਹੇ ਨੇ ਕਿ ਲੌਂਗ ਮਾਰਚ ਕ ਆਵਾਮ ਰਾਜ਼ੀ ਹੋ ਜਾਏ ਸਾਡੇ ਨਾਲ ਅਸੀਂ ਲੌਂਗ ਮਾਰਚ ਵੀ ਕਰਾਂਗੇ ਅਸੀਂ ਸਾਰਾ ਕੁਝ ਹੀ ਕਰਾਂਗੇ ਦਾਗ ਦੇ ਰਹੇ ਹੋ ਬੁਲਾ ਲਓ ਭੁੱਟੋ ਨੇ ਕੀ ਕਰਨਾ ਉਸ ਉਹਦੇ ਸਿੱਧੀ ਗੱਲ ਨਹੀਂ ਆਉਂਦੀ ਉਹਨੂੰ ਅੱਛਾ ਹਾਂਜੀ ਅੱਛਾ ਉਹਦੇ ਗੱਲ ਕਿਹੜੀ ਕਰਦਾ ਤੇ ਉਹ ਵਿੱਚੋਂ ਖਾਨ ਸਾਹਿਬ ਨਿਕਲਦਾ ਹੈ ਅੱਛਾ ਬਹਰਹਾਲ ਭਾਅ ਜੀ ਅਸੀਂ ਤਾਂ ਦੋ ਹੀ ਗੱਲਾਂ ਕਰਾਂਗੇ ਹੁਣ ਲਾਸਟ 'ਤੇ ਤੁਹਾਡੇ ਖਿਆਲ ਨਾਲ ਜਿਹੜੇ ਮੁਆਦ ਹੈ ਉਹ ਬਲਾਵਲ ਸਾਹਿਬ ਦਾ ਸ਼ੇਖ ਰਸ਼ੀਦ ਸਾਹਿਬ ਨਾਲ ਹੋਣਾ ਚਾਹੀਦਾ ਬਿਲਕੁਲ ਹੋਣਾ ਚਾਹੀਦਾ ਅੱਛਾ ਉਹ ਆਪਸ 'ਚ ਮਿਲ ਕੇ ਹਕੂਮਤ ਨਾਲ ਰਲ ਕੇ ਕੰਮ ਕਰਨ ਨਹੀਂ ਸ਼ੇਖ ਰਸ਼ੀਦ ਸਾਹਿਬ ਕਹਿੰਦੇ ਨਾ ਕਿ ਮੇਰੇ ਕੋਲ ਅਸਤੀਫਾ ਮੰਗ ਸ਼ੇਖ ਰਸ਼ੀਦ ਸਾਹਿਬ ਕਹਿੰਦੇ ਮੇਰੇ ਕੋਲ ਅਸਤੀਫਾ ਮੰਗ ਬਲਾਵਲ ਮੈਂ ਉਹਦੇ ਹੱਥ ਦੇ ਵਿੱਚ ਫੜਾਵਾਂਗਾ ਮੈਂ ਕਹਿੰਦਾ ਉਹ ਅਗਰ ਜੇ ਮੁਲਕ ਵਾਸਤੇ ਕਰਨਾ ਚਾਹੁੰਦੇ ਨਾ ਤਾਂ ਹਕੂਮਤ ਨਾਲ ਰਲ ਕੇ ਕੰਮ ਕਰਨ ਅੱਛਾ ਬਿਲਕੁਲ ਅੱਛਾ ਖਵਾਤੀਨ ਸਾਹਿਬ ਯਹਾਂ ਪੇ ਬਹੁਤ ਪੋਜ਼ਿਟਿਵ ਵਾਈਬ ਦੇਖਣ ਕੋ ਮਿਲ ਰਹੀ ਹੈ ਇਮਰਾਨ ਖਾਨ ਸਾਹਿਬ ਕੋ ਲੈ ਕੇ ਲੇਕਿਨ ਯਹਾਂ ਪੇ ਆਧੇ ਲੋਕ ਜੋ ਹੈ ਇਮਰਾਨ ਖਾਨ ਸਾਹਿਬ ਕੀ ਸਾਈਡ ਲੈ ਰਹੇ ਹੈ ਆਧੇ ਜੋ ਹੈ ਮੀਆਂ ਮੁਹੰਮਦ ਨਵਾਜ਼ ਸ਼ਰੀਫ ਸਾਹਿਬ ਕੀ ਸਾਈਡ ਲੈ ਰਹੇ ਹੈ ਤੋ ਆਵਾਮ ਇਸ ਬਾਰੇ ਮੈਂ ਕਿਆ ਸੋਚਦੀ ਹੈ ਮਜ਼ੀਦ ਹਮ ਜਾਣਨ ਦੀ ਕੋਸ਼ਿਸ਼ ਕਰਦੇ ਹੈ ਮੀਆਂ ਸਾਹਿਬ ਜਿਹੜੇ ਬਿਰੂਨੇ ਮੁਲਕ ਜਾ ਰਹੇ ਨੇ ਇਲਾਜ ਵਾਸਤੇ ਤਬੀਅਤ ਕਹਿੰਦੇ ਵਾਹਵਾ ਖਰਾਬ ਹੋਈ ਦੀ ਭੇਜਣਾ ਚਾਹੀਦਾ ਉਹਨਾਂ ਨੂੰ ਸਾਡੇ ਭੇਜਣਾ ਚਾਹੀਦਾ ਮੁਸਲਮਾਨ ਹੋਣ ਦੇ ਨਾਤੇ ਨਾ ਅੱਛਾ ਭੇਜਣਾ ਚਾਹੀਦਾ ਤੇ ਇੱਥੇ ਕਿਉਂ ਨਹੀਂ ਇਲਾਜ ਕਰਾ ਰਹੇ ਇਹ ਕੋਈ ਪਤਾ ਨਹੀਂ ਜੀ ਮਤਲਬ ਹੈ ਕਿ ਇੱਥੇ ਅਸੀਂ ਦਾ ਇਲਾਜ ਨਹੀਂ ਉਹਨਾਂ ਕੀਤਾ ਆਪਣੀ ਹਕੂਮਤ ਵਿੱਚ ਇਹ ਹੁਣ ਉਹਨਾਂ ਨੂੰ ਪਤਾ ਹੋਇਆ ਨਾ ਹੁਣ ਸਾਨੂੰ ਥੋੜ੍ਹਾ ਪਤਾ ਸੀ ਜੇ ਆਵਾਮ ਅੱਛਾ ਅਜਿਹਾ ਧਰਨਾ ਹੋ ਰਿਹਾ ਮੁਲਾਨ ਸਾਹਿਬ ਕਰ ਰਹੇ ਨੇ ਹਾਂਜੀ ਠੀਕ ਕਰ ਰਹੇ ਨੇ ਇਹ ਵੀ ਕੋਈ ਪਤਾ ਨਹੀਂ ਤਾਂ ਮਤਲਬ ਪਤਾ ਕਿਸ ਸਿਆਸਤਦਾਨ ਤੋਂ ਮੁਤਮਿਨ ਹੋ ਤੁਸੀਂ ਅਸੀਂ ਉਹਦੇ ਤੋਂ ਮੁਤਮਿਨ ਹਾਂ ਕਿ ਜਿਹੜਾ ਮਤਲਬ ਹੈ ਸਹੀ ਚੱਲੇ ਮਹਿੰਗਾਈ ਨਾ ਹੋਏ ਮਹਿੰਗਾਈ ਤਾਂ ਹੈ ਇਸ ਮੈਂ ਮਹਿੰਗਾਈ ਆ ਮਹਿੰਗਾਈ ਖਤਮ ਹੋਣੀ ਚਾਹੀਦੀ ਹੈ ਬਸ ਮਹਿੰਗਾਈ ਖਤਮ ਹੋਣੀ ਚਾਹੀਦੀ ਹਾਂਜੀ ਉਹ ਕਹਿ ਰਹੇ ਨੇ IMF ਨੇ ਕਿਹਾ ਕਿ ਹੁਣ ਜਿਹੜਾ ਨਾ ਮਹਿੰਗਾਈ ਘੱਟ ਰਹੀ ਆ ਆਸਾ ਆਸਾ ਕਰਕੇ ਇਹ ਤਾਂ ਹੁਣ ਵੇਖੋ ਜੀ ਅੱਲਾ ਹੀ ਜਾਣਦਾ ਘਟਣੀ ਹੈ ਜਾਂ ਵਧਣੀ ਹੈ ਅੱਛਾ ਇਹ ਤਾਂ ਅੱਲਾ ਤਾਲਾ ਨੂੰ ਪਤਾ ਨਾ ਹੁਣ ਅਲਬਤਾ ਹੋ ਸਕਦਾ ਘੱਟ ਜਾਏ ਜਾਂ ਵੱਧ ਜਾਏ ਤੂੰ ਦਾਦਾ ਨਹੀਂ IMF ਤਾਂ ਕਿਹਾ ਘਟੇਗੀ ਹੁਣ ਮਹਿੰਗਾਈ ਹੁਣ ਹਰ ਸ਼ਾਇ ਵਧੀ ਜਾਂਦੀ ਹੈ ਅਤੇ ਮਤਲਬ ਜੇ
4 ਰੁਪਏ ਪੈਟਰੋਲ ਵਧਾਉਣ ਤੇ 1 ਰੁਪਿਆ ਘਟਾ ਹਟ ਦੇਣਾ ਫਿਰ ਇਹ ਇਹਨੇ ਨਾ ਚੰਗਾ ਕੰਮ ਹੁੰਦਾ ਕਹਿ ਰਹੇ ਨੇ ਮੈਂ ਗਰੀਬਾਂ ਵਾਸਤੇ ਬੜਾ ਕੁਝ ਕਰ ਰਿਹਾ ਜਿਹੜੇ ਯੂਟੀਲਿਟੀ ਸਟੋਰ ਨੇ ਉਹਨਾਂ ਨੂੰ 6 ਅਰਬ ਤੱਕ ਮੈਂ ਪੈਸੇ ਦਿੱਤੇ ਨੇ ਆਟਾ ਘਿਓ ਚੀਨੀ ਜਿਹੜਾ ਤੁਹਾਨੂੰ ਸਸਤਾ ਮਿਲ ਜਾਏ ਸ਼ਾਇਦ ਫਿਰ ਉਹ ਹੀ ਉਂਝ ਦੀ ਉਹ ਮਿਲਣੀ ਆ ਅੱਛਾ ਯੂਟੀਲਿਟੀ ਸਟੋਰ ਦੇ ਉੱਤੇ ਵੀ ਉਂਝ ਹੀ ਸ਼ਾਇਦ ਮਿਲੇਗੀ ਮਤਲਬ ਜੇ 70 ਰੁਪਏ ਚੀਨੀ ਹੈ ਨਾ 70 ਰੁਪਏ ਉੱਥੇ ਮਿਲੇਗੀ ਅੱਛਾ ਤੇ ਜ਼ਿੰਮੇਦਾਰ ਕੌਣ ਹੈ ਇਮਰਾਨ ਖਾਨ ਜ਼ਿੰਮੇਦਾਰ ਹੈ ਕਿ ਲੋਕੀ ਜ਼ਿੰਮੇਦਾਰ ਨੇ ਜਿਹੜੇ ਚਲਾ ਰਹੇ ਨੇ ਸਟੋਰ ਹੁਣ ਕੀ ਪਤਾ ਜੀ ਹੁਣ ਹਰ ਜਗ੍ਹਾ ਦੇ ਉੱਤੇ ਨਾ ਛਾਪੇ ਮਾਰਨੇ ਚਾਹੀਦੇ ਨੇ ਇਹਨਾਂ ਨੂੰ ਕਿ ਲਿਸਟਾਂ ਜਿਹੜੀਆਂ ਨਾ ਇਹ ਲਾਉਣੀਆਂ ਚਾਹੀਦੀਆਂ ਦੁਕਾਨਾਂ ਦੇ ਉੱਤੇ ਅੱਛਾ ਫਰੂਟ ਵਾਲੀ ਦੇ ਵੀ ਹਰ ਦੁਕਾਨ ਦੇ ਉੱਤੇ ਜਿਹੜੀ ਹੈ ਨਾ ਇਹ ਲਾਉਣੀ ਚਾਹੀਦੀ ਹੈ ਇਹਨਾਂ ਨੂੰ ਯਾਨੀ ਕਿ ਲਿਸਟ ਬਣਾ ਕੇ ਲਾਉਣੀ ਚਾਹੀਦੀ ਹੈ ਤਾਂ ਕਿ ਕੋਈ ਮਹਿੰਗਾਈ ਜਿਹੜੀ ਹੈ ਨਾ ਕੋਈ ਦੁਕਾਨਦਾਰ ਘਰ ਛੱਡ ਦੇਣ ਮਹਿੰਗਾਈ ਉੱਧਰੋਂ ਪੈਟਰੋਲ ਵੱਧਦਾ ਤਾਂ ਉੱਧਰੋਂ ਮਹਿੰਗਾਈ ਹੋ ਜਾਂਦੀ ਹੈ ਠੀਕ